ਮਿਆ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਸ਼ਹਿਰਾਂ 'ਚ ਫੌਜੀਆਂ ਤੇ ਰੋਣ ਵਾਲਿਆਂ ਨੂੰ ਇੰਨੇ ਇੰਨੇ ਰੁਪਈਏ ਲੋਕੀ ਦਿੰਦੇ, ਕੰਮ ਤੇ ਬੜਾ ਹੈ, ਕਿਉਂ ਨਾ ਹੋਵੇ ਕਿ ਮੈਂ ਵੀ ਇਹ ਕੰਮ ਸ਼ੁਰੂ ਕਰ ਲਵਾਂ, ਪਰ ਮੈਨੂੰ ਰੋਣਾ ਨਹੀਂ ਆਉਣਾ। ਟਰਾਈ ਕਰਨੇ ਆ, ਜਿਵੇਂ ਉਹ ਰੋਂਦਾ ਸੀ ਨਾ ਵੈਣ ਪਾ ਕੇ, ਉਂਝ ਹੀ ਗੁੱਸਾ ਭਗਦਾ ਪਾ ਲਾਨੇ ਆ। ਆਇਓ ਬਾਬਾ ਲੈ ਗਏ ਨਹੀਂ ਗੱਲ ਐਵੇਂ ਨੇ ਕਿ ਕੋਈ ਬੰਦਾ ਲੱਭਣਾ ਹੀ ਪੈਣਾ ਤੈਨੂੰ ਰੋਣ ਵਾਲਾ। ਰੋਣਾ ਗਾਉਣਾ ਤੇ ਬੜਾ ਔਖਾ ਨਾ, ਤੇ ਬੰਦਾ ਗਾਮਿਆ ਤੈਨੂੰ ਉਹ ਲੱਭਣਾ ਹੀ ਰੋਣ ਵਾਲਾ ਜਿਹਦਾ ਮਾਂ ਪਿਓ ਮਰਿਆ ਹੀ ਹੋਵੇ। ਤੇਰੀ ਤੇ ਰੱਬ ਨੇ ਸੁਣ ਲਈ ਆ ਕੇ, ਤੇਰੀ ਤੇ ਰੋਜੀ ਖੁੱਲੀ ਖੁੱਲੀ। ਛੇਦਾ ਪਸਤਾ ਵਾਲੇ ਕੀਰ ਨੇ ਵੀ ਬੜੇ ਕਮਾਲ ਦੇ ਪਾਉਂਦਾ ਈ, ਤੇ ਮਾਂ ਪਿਓ ਵੀ ਮਰਿਆ ਸੀ। ਚੱਲ ਇਹ ਵੀ ਮੱਥੇ ਲੱਗ ਗਏ ਕਰੇਗਾ ਸਾਰੇ ਕੰਮ, ਬੜੇ ਪਾੜੇ ਪੁੱਟਦਾ। ਬਿਲਕੁਲ ਰਿਹਾ ਹੀ ਨਹੀਂ ਗਿਆ। ਹੋਣਾ ਕੀ ਹੈ ਛੇਦਿਆ, ਵੀ ਉਹ ਉੱਥੇ ਫੌਜੀਆਂ ਤੇ ਜੀਵ ਲਾਉਂਦੇ ਨੀ ਰੋਣ ਵਾਲੇ, ਤੇ ਪੈਸੇ ਦਿੰਦੇ ਨੀ ਬੜੇ, ਜਿਵੇਂ ਆ ਦੇਂਦੇ ਨੀ ਵਿਆਹਾਂ ਸ਼ਾਦੀਆਂ ਤੇ। ਮਾਂ ਪਿਓ ਤੇ ਮੇਰਾ ਮਰ ਗਿਆ, ਬਿਲਕੁਲ ਬਿਲਕੁਲ ਇੰਜੀ ਲੈ, ਰੁਪਈਏ ਬੜੇ ਸਾਡੇ ਕੋਲ ਮੁੱਕਦੇ ਹੀ ਨਹੀਂ। ਗਾਮਿਆ ਉੱਠ ਚੱਲੀਏ, ਇੱਥੇ ਕੀ ਕਰਨੇ ਆ, ਘਰੋਂ ਤੇ ਮੈਂ ਸਬਜ਼ੀ ਲੈਣ ਆਇਆ ਹਾਂ। ਉਹ ਛੇਦਿਆ, ਉਹ ਯਾਰ ਯਾਦ ਆਇਆ ਤੇਰੇ ਟਿਸ਼ੂ ਹੀ ਬਾਲ ਸੋਭਾ ਦੇ। ਵੀਰ ਗੱਲ ਇਹ ਵੇ ਕਿ ਮੈਂ ਆਨਾ ਵਾ ਕਿ ਬੀਬੀਆਂ ਵੀ ਬੜੇ ਰੁਪਈਏ ਦਿੰਦੀਆਂ ਨੀ, ਤੇ ਮੇਰਾ ਮਤਲਬ ਨੀ ਤੂੰ ਸਮਝਿਆ ਨੀ, ਮੇਰਾ ਮਤਲਬ ਇਹ ਵੇ ਕਿ ਕੋਈ ਬੀਬੀ ਐਵੇਂ ਦੀ ਲੱਭ ਜਾਏਗੀ ਜਿਹੜੀ ਉੱਥੇ ਸਾਡੇ ਨਾਲ ਰੋਣ ਜਾਇਆ ਕਰੇ, ਬੜੇ ਪੈਸੇ ਹੋ ਜਾਣੇ ਕਰਨੇ ਨੀ। ਉਹ ਗਾਮਿਓ, ਉਹ ਬਹੁਤੀ ਦੇ ਚੱਕਰਾਂ 'ਚ ਥੋੜ੍ਹੀ ਤੋਂ ਵੀ ਨਾ ਜਾਈਏ, ਉਹ ਜਿੰਨਾ ਚੱਕਰ ਚੱਲਦਾ ਆਪਣਾ ਹੀ ਚਲਾਉਂਦੇ ਹਾਂ। ਉਹ ਬੀਬੀਆਂ ਨੂੰ ਦਫਾ ਮਾਰ, ਉਹ ਦੋ ਚਾਰ ਦਿਨ ਤੂੰ ਮੇਰੇ ਨਾਲ ਗਾਮਿਆਂ ਲਾਏ ਤੇ ਤੂੰ ਵੀ ਟ੍ਰੇਨ ਹੋ ਜਾਣਾ। ਉਹ ਠੀਕ ਹੈ ਬਈ ਛੇਦਿਆ, ਜਿਵੇਂ ਤੂੰ ਆਨਾ ਨਾ ਉਂਝ ਹੀ ਸਹੀ, ਪਰ ਰੋਜੀ ਛੱਡਣ ਵਾਲੀ ਨਹੀਂ ਹੋਏਗੀ। ਉਹ ਗਾਮਿਆਂ ਟੈਨਸ਼ਨ ਹੀ ਨਾ ਲੈ। ਉਹ ਗਾਮਿਆਂ ਮੈਂ ਤੇ ਆਇਆ ਹਾਂ ਘਰੋਂ ਸਬਜ਼ੀ ਲੈਣ, ਤੇ ਹੁਣ ਮੈਨੂੰ ਦੇਰ ਆਉਂਦੀ ਤੇ ਹੁਣ ਸੁਬਾ ਇੱਥੇ ਹੀ ਆ ਜਾਈ ਐਸੇ ਟਾਈਮ, ਤੇ ਦੋਵੇਂ ਵੀਰ ਰੋਣ ਦੀ ਵੀ ਅਸਲ ਕਰਾਂਗੇ। ਅੱਛਾ ਛੇਦਿਆ, ਮੈਂ ਆਖਿਆ ਵੀ ਉੱਥੇ ਤੇ ਜਾਣੇ ਜਾਣਾ ਹੈ ਜਾਂ ਕੱਲ੍ਹ ਨੂੰ ਮਿਲਣਾ, ਤੇ ਜਾਂਦਿਆਂ ਕੋਈ ਥੋੜ੍ਹੀ ਜਿਹੀ ਟਰਾਈ ਮਤਲਬ ਕੁਛ ਉਸਕੀ ਲਾ ਨਾ ਲਈਏ। ਠੀਕ ਹੈ ਫਿਰ, ਲੱਗਦਾ ਵੀ ਛੇਦਿਆ ਛੇਤਰੋ ਦੀ ਲੈ ਛੇਦਿਆ ਹੁਣ ਪਕਾਇਆ ਕੱਲ ਨੂੰ ਸਹੀ ਯਾਰ। ਤੈਨੂੰ ਸ਼ਹਿਰੋਂ ਮਿਲਣ ਲਈ ਆਇਆ ਸ਼ਹਿਰੋਂ ਮਿਲਣ ਲਈ ਆਇਆ
ਭਾਈ ਓਏ ਅਸਲਾਮ ਅਲੈਕਮ ਗਾਮਿਆ ਵਾਲੇਕਮ ਅਸਲਾਮ ਭਾਈ ਓ ਗਾਮਿਆ ਮੈਂ ਆਇਆ ਵਾਂ ਸ਼ਹਿਰੋਂ ਤੇ ਮੈਨੂੰ ਤੁਹਾਡੇ ਨਾਲ ਕੰਮ ਹੈ ਹਾਂਜੀ ਹਾਂਜੀ ਭਾਜੀ ਤੁਸੀਂ ਬਿਸਮਿਲਲਾ ਕਰੋ ਓ ਵੇਖ ਗਾਮਿਆ ਸ਼ਹਿਰ ਦੇ ਵਿੱਚ ਮੇਰਾ ਕੰਮ ਹੈ ਮੈਂ ਫੋਤਕੀਆਂ ਤੇ ਰੋਂਦੇ ਆਰਡਰ ਫੜਨਾ ਤੇ ਮੈਨੂੰ ਇਹ ਦੱਸ ਕਿਹੜੇ ਕਿਹੜੇ ਰੰਗ ਵਿੱਚ ਰੋ ਲੈਂਦੇ ਹੋ ਭਾਜੀ ਕਿਹੜੀ ਗੱਲ ਪੈ ਕਰਦੇ ਹੋ ਹਰ ਰੰਗ 'ਚ ਅਸੀਂ ਰੋ ਲੈਂਦੇ ਹਾਂ ਵੇਖੋ ਜੀ ਇੰਗਲਿਸ਼ ਪਸ਼ਤੋ ਪੰਜਾਬੀ ਸਰਾਇਕੀ ਜਿਵੇਂ ਦਾ ਵੀ ਕੋਈ ਸਾਨੂੰ ਕੁਛ ਸੁਣੇ ਅਸੀਂ ਉਵੇਂ ਦਾ ਹੀ ਕਰ ਲੈਂਦੇ ਹਾਂ ਜੀ ਉਹ ਗਾਮਿਆ ਮੈਨੂੰ ਪਹਿਲੇ ਇੰਗਲਿਸ਼ ਵਿੱਚ ਰੋ ਕੇ ਵਹਾ The wish to look smart and natural. Yeah. Ooh. Ooh. Wow. Gamya, English is okay. Hun mainu pashto vich vi karke vao. Theek bhaji, eh kehda ki gall le dasso. ਮੈਂ ਵੀ ਠੀਕ ਹੈ ਹੁਣ ਮੈਨੂੰ ਕੋਈ ਤਾਵਲਾ ਦੀ ਆਵਾਜ਼ ਤੇ ਰੋਕ ਵਹਾ ਦੱਸੋ ਜੀ ਇਹ ਤੇ ਸਾਰਿਆਂ ਤੋਂ ਵੱਡਾ ਸਾਡਾ ਐਕਸਪੀਰੀਅੰਸ ਹੈ ਬੰਦੇ ਬੰਦੇ ਕੋਲੋਂ ਜਾ ਕੇ ਝਿੜਕਾਵਾਂ ਲੈਂਦਾ ਸੀ ਭੰਗੀਆਂ ਨਸ਼ਿਆਂ ਦੇ ਡੇਰਿਆਂ ਤੇ ਬੈਂਦਾ ਸੀ ਓ ਅੱਜ ਦਫਾ ਹੋ ਗਿਆ ਓ ਇਨਸਾਨ ਛੁੱਟ ਗਈ ਸਾਡੀ ਜਾਨ ਅੱਜ ਮਰ ਗਿਆ ਓ ਸ਼ੈਤਾਨ ਇਹ ਵੀ ਠੀਕ ਹੈ ਮੈਨੂੰ ਇਹ ਦੱਸ ਕੋਈ ਜੰਗਲੀ ਲਹਿ ਵਿੱਚ ਰੋਣ ਵਾਲਾ ਬੰਦਾ ਭਾਜੀ ਸਾਡੇ ਕੋਲ ਸਾਰੀ ਟੀਮ ਹੈਗੀ ਏ ਜਾ ਜਿੱਤਿਆ ਯਾਰਾ ਤੂੰ ਨੂੰ ਲਿਆ ਭਲਾ ਕੇ ਫਤੂੜ ਓਏ ਅੱਛਾ ਗਾਮਿਓ ਕੀ ਗੱਲ ਆ ਭਾਜੀ ਵਾਹ ਲੈ ਗਾਮਿਓ ਆ ਗਿਆ ਈ ਫਤੂ ਵੀ ਓਏ ਆ ਭਾਈ ਫਤੂ ਹੋਰ ਵਿਰਾ ਕੀ ਹਾਲ ਨੇ ਠੀਕ ਹੋ ਆ ਸਭ ਖੈਰ ਆ ਜੀ ਹੁਕਮ ਕਰ ਕਿਵੇਂ ਸੱਦਿਆ ਓ ਫਤੂ ਗੱਲ ਐਵੇਂ ਆ ਜਿਹੜਾ ਨੀ ਭਾਈ ਇਹ ਆਇਆ ਕੋਈ ਸ਼ਹਿਰ ਸੀ ਨਾ ਤੈਨੂੰ ਦੱਸਿਆ ਸੀ ਨਾ ਫੋਤਕੀਆਂ ਫੋਤਕੀਆਂ ਦੀਆਂ ਹੁੰਦੀਆਂ ਹਲਾ ਕਹਿੰਦਾ ਮੈਨੂੰ ਕੋਈ ਨਾ ਲਾਂਦੇ ਦਾ ਕੋਈ ਜੰਗਲੀ ਜਿਹਾ ਰੰਗ ਚ ਰੋਣ ਵਾਲਾ ਕੋਈ ਬਹਾਓ ਗੱਲ ਮੇਰੀ ਸੁਣ ਲਾ ਇਹ ਸ਼ਹਿਰੀਏ ਬੜੇ ਹੋਰ ਰੂਤ ਜੇ ਬੰਦੇ ਹੁੰਦੇ ਨੇ ਪੈਸੇ ਨਹੀਂ ਦੇਣੇ ਇਹਨਾਂ ਮੈਨੂੰ ਪੈਸੇ ਨਾ ਦਿੱਤੇ ਤੇ ਮੈਂ ਤੇਰੀ ਕੋਟੀ ਧੋਤੀ ਲਾ ਲੈਣੀ ਹੈ ਮੈਂ ਨਾ ਲਾ ਲੈਣੀ ਫਤੂ ਇਹ ਕਿਹੜੀ ਗੱਲ ਹੈ ਪੈਸੇ ਦੇ ਕੇ ਤੇ ਫਿਰ ਇਹਨਾਂ ਕਿਤੇ ਲੈ ਜਾਣਾ ਅੱਛਾ ਹੁਣ ਰੋਵਣ ਦਾ ਕੋਈ ਨਹੀਂ ਰੋਲਾ ਇੱਕ ਮੇਰੀ ਇਹ ਸ਼ਰੇ ਤਾਂ ਮੈਂ ਉੱਥੇ ਜਿਵੇਂ ਦਾ ਵੀ ਰੋਵਾਂ ਕਿਸੇ ਬੰਦੇ ਮੇਰੇ ਨਾਲ ਇਤਰਾਜ਼ ਕੀਤਾ ਤੇ ਮੈਂ ਇਸ ਕਲਮੂਈ ਦੇ ਕੰਨ ਲਾ ਲੈਣਾ ਠੀਕ ਹੋ ਗਿਆ ਠੀਕ ਹੋ ਗਿਆ ਤੇ ਪੈਸੇ ਟਾਈਮ ਤੇ ਮੈਂ ਲੈਣੇ ਹਾਂ ਠੀਕ ਹੈ ਭਾਜੀ ਹੁਣ ਹੁਕਮ ਕਰੋ ਸੁਣਾਓ ਜਰਾ ਹੁਣ ਕੁਛ ਜੰਗਲੀ ਜੀ ਆ ਰੰਗ ਨੇ ਸੁਣਾਣਾ ਲਾਜ਼ਮੀ ਹੈ ਉਹਨਾਂ ਨਾਲ ਜਿਹੜਾ ਟੈਸਟ ਟੂਸਟ ਕਰਨਾ ਹੁੰਦਾ ਹੈ ਨਾ ਅੱਛਾ ਅੱਛਾ ਹੀ ਦੋਰਾ ਦੋਰਾ ਦੋਰ ਦੋਰ ਹੀ ਮੇਰਾ ਮਰ ਗਿਆ ਮਰਦੂਦ ਨਾ ਫਿਤਾ ਨਾ ਦਰੂਦ ਓਏ ਤੂੰ ਸਾਰੀ ਉਮਰ ਲਈਆਂ ਲਾਂਦਤਾ ਆਲਿਆ ਇੰਦੇ ਰੰਗੇ ਗੱਲੇ ਚੂਹੇ ਆਲੇ ਓਏ ਇਸ ਚਵਲ ਨੂੰ ਕਿਹੜੀ ਪੈ ਗਈ ਲੋੜ ਆਲਿਆ ਰੋਵਣ ਕਰ ਲੈਂਦਾ ਵੰਦਾ ਹੀ ਬੰਦੇ ਉਹ ਦੱਸ ਕਰੋਏ ਕੀ ਹੋਇਆ ਓ ਤੂੰ ਤੇ ਚੰਗਾ ਭਲਾ ਕੰਮ ਖਰਾਬ ਕਰ ਦੇਂਗਾ ਯਾਰ ਇਹਨੂੰ ਪੁੱਛੋ ਮੈਂ ਚੰਗਾ ਭਲਾ ਨਹੀਂ ਰੋਂਦਾ ਪਿਆ ਭਾਜੀ ਇੰਜ ਤਾਂ ਹੀ ਹੁੰਦਾ ਲਾਂਦੇ ਦਾ ਰੋਣ ਹੋਇਆ ਕਿਹੋ ਜਿਹਾ ਰੋਣ ਹੈ ਪਹਿਲੋ ਸ਼ੈਤਾਨ ਤੇ ਪਠਾਨ ਤੇ ਹੁਣ ਸਿੱਧਾ ਹੀ ਮਰਦੂਦ ਓਏ ਤੁਸੀਂ ਸਾਰੇ ਮੈਨੂੰ ਛਿੱਤਰ ਪਵਾਓ ਕੇ ਮਾਫੀ ਦਿਓ ਮੈਨੂੰ ਭਾਜੀ ਚੰਗਾ ਬੰਦਾ ਤੁਹਾਡੇ ਕੋਲ ਆਇਆ ਉਲਟਾ ਬੇਇੱਜ਼ਤੀ ਕਰਕੇ ਵਗ ਗਿਆ ਮੇਰੀ ਦਿਹਾੜੀ ਵੀ ਤੁੜਵਾਈ ਹੈ ਦੇ ਨਿਸ਼ਈਆਂ ਦੀ ਆਉ ਰਿਹਾ ਮੈਂ ਇਸ ਰੋਵਣ ਤੂੰ ਤੇ ਇਸ ਕਾਰੋਬਾਰ ਤੋਂ ਛੱਡ ਕੋਈ ਆਪਣੇ ਹੀ ਕੰਮ ਚੰਗੇ ਨੇ